نعرہ تکبیر، نعرہ رسالت، نعرہ حیدری، حسینیت، حسینیت، یزیدیت، یزیدیت، اہل بیت دشمن تے لعنت، بر محمد و آل محمد صلوات، اللہم صلی علی محمد و آل محمد. میں دعا مانگ لوا تھا نوجوان پتر میرا کرنا کوئی سامنے سب تو پہلے پہلے اللہ دی پوری کائنات ہے، جتنے ملنگ موالی حلالی دیوانے مستانے زدار حکدار ماتمین و خان زنجیر زان زاکر سوزی شگرد ڈرائیور علماء حقا مرد مزدورات بچیاں بچے تو ہڈے ساڈے مکتب فقہ جعفریہ دے جتنے شہدا ہے انہاں واسطے، یہ جنہاں دا کو فاتحہ پڑھن والا نہیں انہاں واسطے، ماتمی سنگت اسیر بغداد ملتان دے جتنے ماتمی مالکہ دی بارگاہ چلے گئے انہاں واسطے، خصوصاً بانی مجلس دے جتنے بزرگ عزیزی فن جہان تو کوچ کر گئے انہوں نے نواں مال ثواب درج کراؤن واسطے، خصوصاً سرکار حضرت ذاکر اہل بیت بابا سلطان الزاکرین سید بابا خادم سلی شاہ مرحوم غفور اللہ مقامہ، انہوں نے نواں مال ثواب درج کراؤن واسطے، انہوں نے درجات دی بلندی واسطے ایک بار الحمد تین بار کل شریف پڑھ کے بخش ہو، بسم اللہ الرحمن الرحیم، الحمد لله رب العالمين الرحمن الرحيم مالك يوم الدين يا قائل من أقوى ذيك المستعين ذي الصراط المستقيم صراط الذين أنعمت عليهم غير المغضوب عليهم ولا الضالين بسم الله الرحمن الرحيم. قل هو الله أحد الله الصمد لم يلد ولم يولد ولم يكن له كفوا أحد بسم الله الرحمن الرحيم. قل هو الله أحد الله الصمد لم يلد ولم يولد ولم يكن له كفوا أحد بسم الله الرحمن الرحيم. قل والله احد الله الصمد لم يلد ولم يولد ولم يكن له كفوا احد بسم الله الرحمن الرحيم. اللهم صل على محمد وعلى محمد، اللهم صل على محمد وعلى محمد، اللهم صل على محمد وعلى محمد، مالك خالق رازق بالغ بارے سے دعائیں قبول و منظور فرما. مالک جن جن مرحومین دے اصال ثواب دی مجلس سے یا جن واسطے دعا مانگی گئی انہاں تمام دے درجات بلند فرما. مالک بانی مجلس دا بیڑا وسے الہی امین، بانی مجلس دی توفیقات وچ اضافہ ہو الہی امین، بانی مجلس نوں دن دگنی رات چوگنی ترقی مالک عطا فرما الہی امین، جو جو نیک ارادے ہن مالک کو پورے فرما الہی امین، بانی مجلس دے گھر جو جو کمیاں ہن میرے سخی دی لاج دھج کاج دا صدقہ پوریاں فرما الہی امین، مالک انہاں دے ساڈے ساریاں دے مرحومین دے درجات بلند فرما الہی امین، مالک انہاں دے ساڈے ساریاں دے ویڑے وسن الہی امین، مالک انہاں دے ساڈے ساریاں دے گھراں جو کمیاں ہن میرے سخی دی لاج دھج کاج دا صدقہ پوریاں فرما الہی امین، مالک جو مومناں دے بچے بچے امتحان دیندے پنے دے چکے انہاں کامیابی عطا فرما الہی امین، مالک گھر دیاں دھیاں دے نصیب مقدر چنگے بنا الہی امین، مالک ان سخت دور وچ ہر شریف دی عزت محفوظ رکھ الہی امین، مالک جو دعائیں منگ سکدے ہیں پوریاں فرما الہی امین، جو نہیں منگ سکدے ہیں پوریاں فرما الہی امین، جو یاد ہیں پوریاں فرما الہی امین، جو نہیں یاد ہیں پوریاں فرما الہی امین، مالک خصوصی دعائیں سارے بار میں آقا دی زیارت نصیب فرما الہی امین، ہادی مادی دی زیارت نصیب فرما الہی امین، حجت القائم دی زیارت نصیب فرما الہی امین، اللہم آمین سم آمین، اللہم صلی علی محمد و آل محمد. شبیر کی الفت نے ہے خوددار بنایا، ٹائم بھائی آشم رضا صاحب دہائی تے
ਬਾਲ ਤਾਂ ਕਹਿਣ ਬੈਠੇ ਹੁਣ ਆਇਆ ਨਾ ਇਹਨੂੰ ਲੱਗਾ ਗਿਆ ਭਲਾ ਫਲ ਹੈ ਮੈਂ ਕਿਹਾ ਯਾਰ ਗੱਲ ਇਹ ਬਈ ਇਹ ਤੂੰ ਜਿਵੇਂ ਆਇਆ ਹੈ ਹੁਣ ਮੈਡਾ ਹੱਕ ਆਈ ਵੰਜਣ ਦਾ ਤੂੰ ਉਹਨੂੰ ਥੀ ਆਇਆ ਹੈ ਹੁਣ ਮੈਂ ਅਗਰ ਵੰਜਾਂ ਤਾਂ ਭਲਾ ਢੇਸਾ ਦਾ ਵਕਤ ਲੱਗ ਸੀ ਹੁਣ ਤੂੰ ਬਾਹ ਚੁੱਕੇ ਤੂੰ ਥੀ ਆਇਆ ਹੈ ਅਤੇ ਮੈਂ ਤਕਰੀਬਨ ਮੈਂ ਕਾਫੀ ਸਾਰੇ ਇਹਨੂੰ ਹੱਥ ਇਕੱਠੇ ਕਰ ਕਰਕੇ ਉਹ ਤੱਕ ਪਹੁੰਚਾਏ ਭਲਾ ਹੋਵੇ ਖੈਰ ਹੋਵੇ ਹੁਸੈਨ ਆਪ ਚੁਣਦਾ ਹੈ ਤੂੰ ਆਪਣੇ ਤੌਰ ਤੇ ਕੋ ਜਿਤਨਾ ਮਰਜ਼ੀ ਟਿਲ ਲਾ ਲੈ ਕਾਲੇ ਮੇ ਦੀਨ ਤਸ਼ੀਫ ਫਰਮਾਏ ਤੂੰ ਇਰਾਦਾ ਕਰ ਮੈਂ ਪੁੱਤਰ ਨੂੰ ਮੁਝ ਤਹਿਦ ਬਣਾਵਣਾ ਹੈ ਤੂੰ ਬਣਾਵਣ ਦਾ ਇਰਾਦਾ ਕਰ ਪੈਸਾ ਖਰਚ ਕਰ ਪੁੱਤਰ ਨੂੰ ਭੇਜ ਪੜ੍ਹਾ ਪੈਸਾ ਲਾਈਆ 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 ਮੁਝ ਤਹਿਦ ਬਣ ਵੈਸੀ ਮੁਮਕਿਨ ਹੋ ਹੀ ਨਹੀਂ ਸਕਦਾ ਨਾ ਬਣੇ ਪੈਸਾ ਲਾ ਪੜ੍ਹਾ ਬਣਾ ਬਣ ਤੂੰ ਇਹੜੀ ਚੋਟੀ ਦਾ ਜ਼ੋਰ ਲਾ ਲੈ ਜੋ ਮੇਰਾ ਪੁੱਤਰ ਜ਼ਾਕਿਰ ਬਣੇ ਮੁਝ ਤਹਿਤ ਬਣਾ ਲੈ ਬਣ ਵੈਸੀ ਪੈਸਾ ਲਾ ਪੜ੍ਹਾ ਬਣ ਵੈਸੀ ਜ਼ਾਕਿਰ ਨਾ ਉਹ ਹੁਸੈਨ ਘਰਾਂ ਚੋਂ ਨਹੀਂ ਚੁਣਦਾ ਘਰਾਂ ਚੋਂ ਨਾ ਖਾਨਦਾਨਾਂ ਚ ਚੁਣਦਾ ਹੈ ਤੇ ਜਿਹੜਾ ਵੀ ਚੁਣਦਾ ਹੈ ਉਹ ਲੋਕਾਂ ਦੀ ਹੈਰਤ ਗੁੰਮ ਥੀ ਵੈਂਦੀ ਹਾਏ ਮੈਂ ਗੁੱਡੇ ਖੁਹਾਰ ਵਾਹ ਦੇ ਵਾਹ ਭਾਈ ਵਾਹ ਮੁਫਤੀ ਆਬਦ ਹੁਸੈਨ ਸਾਹਿਬ ਵਾਹ ਭਾਈ ਵਾਹ ਇਹ ਹਾਸ਼ਮ ਵਾਹ ਵਾਹ ਭਾਈ ਗੈਂਦੇ ਤੇ ਕਹੀਂ ਵੀ ਨਹੀਂ ਤੱਕ ਪਾਉਂਦੀ ਹੁਸੈਨ ਕਰਮ ਕਰਕੇ ਉਹਨੂੰ ਬਹੁ ਕੁਛ ਚ ਬਣਾਏ ਬੇਟਾ ਮਾਲਕ ਜ਼ਿੰਦਗੀ ਕਰੇ ਬਹੁਤ ਬੜੀ ਸਰਕਾਰ ਦੀ ਮਦਦ ਸਰਾਈ ਮਾਲਕ ਨਸੀਬ ਕਰੇ ਮਗਰ ਉਹ ਕਿਸੇ ਬਹਿ ਜੇ ਰੰਗ ਦਾ ਹਾਈ ਉਹ ਮੈਂ ਇੱਕ ਗੱਲ ਉਹਦੀ ਸੁਣਾਊਂਗਾ ਉਹਦੀ ਇੱਕ ਗੱਲ ਸੁਣਾਊਂਗਾ ਕਿਉਂਕਿ ਸਰਕਾਰ ਦੇ ਨੂੰ ਚੁਣ ਲਵੇ ਉਹਦੇ ਨਾਲ ਕੀ ਆ ਛੇੜਾ ਮੈਂ ਹਾਂ ਤੇ ਇਹ ਕਿਉਂ ਹੈ ਉਹ ਆਖੀ ਮੈਂ ਹਾਂ ਤੇ ਇਹ ਕਿਉਂ ਹੈ ਕਹਿੰਦਾ ਕਹਿੰਦਾ ਕਿਉਂ ਵਿੱਚ ਗਾਲ ਹੀ ਕਹਿਣੀ ਹੁਸੈਨ ਦੀ ਵੰਡ ਵਿੱਚ ਕਿਉਂ ਹੈ ਹੀ ਕਹਿਣਾ ਅੱਛਾ ਤੂੰ ਤਾਂ ਰੋਜ਼ ਭਿੜ ਗਈ ਨੇ ਨਾ ਜਾਕਰ ਆਇਆ ਤੇ ਨਹੀਂ ਆਇਆ ਤੇ ਇਹ ਛੋਟਾ ਤੇ ਵੱਡਾ ਤੇ ਡਾਢਾ ਤੇ ਵੱਧੇ ਨਾ ਇਹ ਹੁਸੈਨ ਦੇ ਨਾਂ ਤੇ ਪਿੰਨਣ ਵਾਲੇ ਧੰਦੇ ਕਰਨ ਵਾਲੇ ਰੋਜ਼ ਭਿੜਦੇ ਨੇ ਮੰਗਦੇ ਹੁਸੈਨ ਦੇ ਨਾਂ ਤੇ ਬਈ ਚਾਰ ਦੀਵਾਰੀ ਦੇ ਵਿੱਚ ਜਿਹੜਾ ਆ ਜਾਵੇ ਮੇਰੇ ਚ ਕੋਈ ਜੁਰਤ ਤਾਕਤ ਕਹਿ ਨਹੀਂ ਜੋ ਮੈਂ ਤਕਸੀਮ ਕਰਾਂ ਜਿਹੜਾ ਵੀ ਈ ਹੁਸੈਨ ਦੀ ਚਾਰ ਦੀਵਾਰੀ ਚ ਆ ਜਾਵੇ ਉਹ ਭਾਵੇਂ ਬਾਰਗਾਹ ਦੀ ਚਾਰ ਦੀਵਾਰੀ ਤੇ ਭਾਵੇਂ ਕਾਇਨਾਤ ਦੀ ਚਾਰ ਦੀਵਾਰੀ ਜਿਹੜਾ ਹੁਸੈਨ ਦਾ ਹੋ ਜਾਵੇ ਉਹਦੀ ਕਹਿ ਤੇ ਤੱਕ ਹੀ ਨਹੀਂ ਪਾਉਂਦਾ ਤੂੰ ਭਾਵੇਂ ਉੱਥੇ ਤੇ ਭਾਵੇਂ ਇੱਥੇ ਇਹ ਰੁਕਣੇ ਵਾਲੇ ਦੇ ਰੂਹ ਨੂੰ ਸਵਾਬ ਪਹੁੰਚਾਉਣ ਵਾਸਤੇ ਇੱਕ ਲਫ਼ਜ਼ ਉਹਦਾ ਆਖੂਆਂ ਤੇ ਲੁਤਫਾ ਸੀ ਉਹ ਲਫ਼ਜ਼ ਇਹ ਜਿਹਦਾ ਉਹ ਜਿਵੇਂ ਪੜ੍ਹ ਲੈਂਦਾ ਉਹ ਤਾਂ ਖੈਰ ਨਹੀਂ ਆ ਤੁਹਾਡਾ ਇਵੇਂ ਉਹ ਆਖਿਆ ਵੀ ਮਤਲਬ ਇਹ ਜਿਹੜਾ ਜਿਹੜੀ ਹਿਜਰਤ ਹੈ ਨਾ ਅਤੇ ਸਰਕਾਰੀ ਸਰਵਰੇ ਕਹਿਣਾ ਸਮਾਇਆ ਨਾ ਜਨਾਬ ਅਲੀ ਕੋ ਬਿਸਤਰ ਦੇ ਇਵੇਂ ਜਲਦੀ ਗੱਲ ਉਹ ਉਸ ਗੱਲ ਤਾਂ ਕਮੋ ਹੈ ਗੱਲ ਜ਼ਰਾ ਇਹ ਬਰੀਕ ਬੜੀ ਅਤੇ ਉਹ ਮਾਰਕਾ ਆਖਿਆ ਵੀ ਕਤਲ ਕਰਨੇ ਰਸੂਲ ਕੋ ਮਾਰਕਾ ਵੀ ਜੱਕੇ ਇਕੱਠੇ ਜੱਕੇ ਮੈਂ ਕਹਿੰਦੇ ਨਾ ਸਣੇ ਬਾਕੀ ਮੈਂ ਕਹਿਣ ਵੀ ਰਸੂਲ ਕੋ ਮਰੇ ਨੇ ਬਸ ਸੁੱਤਾ ਪਿਆ ਤਾਂ ਉਹ ਤਾਂ ਕਹਿੰਦੇ ਨਾਲ ਲੜਦਾ ਫਿਰਦਾ ਹੀ ਕਹਿੰਦੇ ਕੋ ਆਦੇ ਕੁਝ ਨਹੀਂ ਅਤੇ ਬਸ ਜਾਣੇ ਜਾ ਕੇ ਪੱਛੇ ਲੜਦੇ ਹੈ ਅਤੇ ਬੰਦੇ ਇਵੇਂ ਚੱਲੇ ਨੇ ਚੌਧਰੀ ਅਤੇ ਵੱਡੇ ਵੱਡੇ ਮਤਲਬ ਗਏ ਨੇ ਨਾ ਉਹ ਬੰਦੇ ਗਏ ਨੇ ਤੂੰ ਉਹ ਐਵੇਂ ਸਾਹਮਣੇ ਖੜੋਤੇ ਨੇ ਤੂੰ ਐਵੇਂ ਮੂੰਹ ਤੋਂ ਲੀੜਾ ਢਾਇਆ ਇਹ ਰੁਕਣੇ ਵਾਲੇ ਦੀ ਗੱਲ ਹੈ ਸਾਨੂੰ ਸੁਣਿਆ
ਬੰਦੇ ਗਏ ਨਾ ਵੱਡੇ ਵੱਡੇ ਬੰਦੇ ਸਾਰੇ ਤੇ ਗਏ ਨਾ ਵੀ ਰਸੂਲ ਨੂੰ ਮਾਰਦੇ ਆ ਤੇ ਮੈਂ ਗਏ ਨਾ ਤੇ ਜਾ ਕੇ ਨਾ ਤੇ ਐਵੇਂ ਕੱਪੜਾ ਹਟਾਇਆ ਨਾ ਤੱਕੋ ਤੋਂ ਅਲੀ ਸੀ ਤੇ ਕਹਿੰਦੇ ਆਪਣੇ ਸ਼ਾਦੀ ਹੋ ਵੱਡੇ ਸ਼ਾਹ ਹੋਰੀ ਕਿੱਥੇ ਗਏ ਨੇ ਦਮਨ ਖਾਣਾ ਸੀ ਬਸ ਉਹ ਜਾਏ ਕੁਛ ਚੁਣ ਲਓ ਮੈਨੂੰ ਪੁੱਤਰ ਹੀ ਲਫ਼ਜ਼ ਉਹ ਆਦਾ ਖੜਾ ਹੀ ਮਗਰ ਸਾਜਿਦ ਨਾਈ ਹਾਜੀ ਹੱਜ ਤੇ ਗਿਆ ਹੱਜ ਤੂੰ ਵੱਲ ਆਇਆ ਹਾਈ ਹਾਜੀ ਹੱਜ ਤੇ ਗਿਆ ਹੱਜ ਤੂੰ ਵੱਲ ਆਇਆ ਹਾਈ ਹਾਜੀ ਤੇ ਹਾਜੀ ਆਈ ਦੋਸਤੀ ਯਾਰੀ ਹੁੰਦੀ ਲੋਕਾਂ ਨਾਲ ਹਾਈ ਮੈਡਾ ਹੀ ਹਾਈ ਦੋਸਤ ਮੰਗੀ ਉਹ ਮਿਲਣ ਵਾਸਤੇ ਮੈਂ ਹਾਜੀ ਕੋ ਸਲਾਮ ਮੰਜ ਬੁਲਾਇਆ ਮੈਂ ਕਿਹਾ ਹਾਜੀ ਜੀ ਸਲਾਮ ਅਲੈਕੁਮ ਅਠੱਤੀ ਵਾਲਿਆ ਮੈਂ ਹਾਜੀ ਕੋ ਸਲਾਮ ਬੁਲਾਇਆ ਸਲਾਮ ਅਲੈਕੁਮ ਚੱਕ ਅਠੱਤੀ ਦੇ ਬਾਸੀਆਂ ਇਰਦ ਗਿਰਦ ਦੇ ਬਾਸੀਆਂ ਢੇਰ ਸਾਰੇ ਪਿੰਡਾਂ ਦੀ ਢੋਲ ਕੇ ਆਏ ਬੈਠੇ ਵੇ ਸਰਕਾਰ ਦੀ ਮਜਲਿਸ ਵਾਸਤੇ ਮੈਂ ਹਾਜੀ ਕੋ ਆਖਿਆ ਸਲਾਮ ਅਲੈਕੁਮ ਹਾਜੀ ਜਵਾਬ ਨਹੀਂ ਤੈਨੂੰ ਕਹਾਂ ਆਲੈਕੁਮ ਸਲਾਮ ਅਰਬੀ ਦੀ ਲੁਗਤ ਚ ਜਿਹੜਾ ਬੰਦਾ ਸੂਰਾ ਤੌਹੀਦ ਪੜ੍ਹਨਾ ਚਾਹੇ ਨਾ ਕੁਲ ਹੁਵੱਲਾਹ ਵਾਹਦ ਤੇ ਵਿੱਚ ਮਤਲਬ ਢੇਰ ਸਾਰੇ ਲਫ਼ਜ਼ ਨੇ ਇੱਕ ਸਿੱਧਾ ਜਿਹੜਾ ਕੁਲ ਹੁਵੱਲਾਹ ਵਾਹਦ ਅੱਲਾਹ ਸਮਦ ਲਾ ਮਿਲੇ ਦਵਲਾ ਉਹ ਜਿਹੜਾ ਕੁਲ ਕੋ ਫਨਾ ਪੜਿਆ ਇਹ ਬੜੀ ਹੈ ਹਾਂ ਪੜੀ ਹੈ ਅਤੇ ਇੱਕ ਮਤਲਬ ਕੁਲ ਹੁਵੱਲਾਹ ਵਾਹਦ ਅੱਲਾਹ ਸਮਦ ਲਾ ਮਿਲੇ ਦਵਲਾ ਉਹ ਜਿਹੜਾ ਕੁਲ ਕੋ ਫਨਾ ਇਹ ਪੜੀ ਹੈ ਇੱਕ ਮਤਲਬ ਕੁਲ ਹੁਵੱਲਾਹ ਵਾਹਦ ਅੱਲਾਹ ਸਮਦ ਲਾ ਮਿਲੇ ਦਵਲਾ ਜੋ ਲਦ ਵਲਮ ਯਕੁਲ ਹੁਕਫਨ ਇਹ ਪੜਾਣੇ ਮਗਰ ਜਿਹੜਾ ਬੰਦਾ ਇੱਕ ਆਲਮਦੀਨ ਤਸ਼ੀਫ ਜਿਹੜਾ ਬੰਦਾ ਪਹਿਲੇ ਲਫ਼ਜ਼ ਇਸ ਅਲੈਦਾ ਕਰਕੇ ਆਖੇ ਤਾਂ ਨਾ ਕੁਲ ਹੋਲ ਅਤੇ ਵਕਫਾ ਚ ਕਰੇ ਉਹਦੇ ਬਾਅਦ ਉਹ ਪੜ੍ਹੇ ਚਾ ਨਾ ਪਰਲਾ ਬੰਦਾ ਉਵੇਂ ਪੜ੍ਹਿਆ ਲਿਖਿਆ ਚੁੱਪ ਕਰ ਬਹਿੰਦਾ ਹੈ ਬਈ ਕੋਈ ਸਹੀ ਡਾ ਆਉਂਦਾ ਹੈ ਪਰਲਾ ਬੰਦਾ ਆਟੋਮੈਟਿਕ ਜਿਹੜਾ ਇਹ ਵਕਫਾ ਪਾਤਾ ਨਾ ਕੁਲ ਅਤੇ ਚੁੱਪ ਕਰ ਗਿਆ ਅੱਗੂ ਆਖਿਆ ਬੱਲਾ ਉਹ ਪੜ੍ਹਦਾ ਕੁਛ ਯਕੀਨ ਥੀ ਬਹਿੰਦਾ ਕੋਈ ਬੰਦਾ ਹੀ ਠੀਕ ਕਿਉਂਕਿ ਹਰ ਕਿਸੇ ਨੂੰ ਇੰਜ ਨਹੀਂ ਆਖਾ ਵੈਂਦਾ ਤਈ ਕੁ ਨਿਮੀ ਇਹਦੇ ਗੱਲ ਕਰਦਾ ਮੈਂ ਕਿਹਾ ਆਦੀ ਜੀ ਸਲਾਮ ਅਲੈਕਮ ਆਦੀ ਅਕਬਾ ਅਲੈਕਮ ਸਲਾਮ ਉਹ ਮੈਂ ਕੋ ਆਪ ਜ਼ਮਜ਼ਮ ਦਿੱਤਾ ਮੈਂ ਨਿਆਜ਼ ਹੁਸੈਨ ਸਮਝ ਕੇ ਪੀ ਰਿਹਾ ਉਹ ਮੈਂ ਕੋ ਖਜੂਰਾਂ ਦਿੱਤੀਆਂ ਮੈਂ ਨਿਆਜ਼ ਹੁਸੈਨ ਸਮਝ ਕੇ ਖਾ ਲਈਆਂ ਮੈਂ ਆਖਾ ਸਲਾਮ ਅਲੈਕਮ ਹੁਣ ਅਠਤੀ ਚੱਕਾ ਲਾ ਮੈਂ ਇੱਕ ਇੱਕ ਲਫ਼ਜ਼ ਤਾਂ ਕਹਿ ਨਹੀਂ ਸੁਣਾ ਮੈਂ ਅਸਲਾਮ ਅਲੈਕਮ ਨਹੀਂ ਆਖਾ ਹੋਰ ਦਾ ਆਦਮੀ ਅਸਲਾਮ ਅਲੈਕੁਮ ਮੈਂ ਨਹੀਂ ਆਖਿਆ ਮੈਂ ਕਿਹਾ ਸਲਾਮ ਅਲੈਕੁਮ ਤੇ ਯਾ ਅਲੀ ਮਦਦ ਮੈਂ ਆਪਣੇ ਆਪ ਨੂੰ ਆਖ ਲਿਆ ਹਾਜੀ ਮੈਂ ਕੋਈ ਆਵੇ ਸਮਝ ਦਿੱਤਾ ਮੈਂ ਨਿਆਜ਼ ਹੁਸੈਨ ਸਮਝ ਕੇ ਪੀ ਲਿਆ ਹਾਜੀ ਮੈਂ ਖਜੂਰਾਂ ਦਿੱਤੀਆਂ ਮੈਂ ਨਿਆਜ਼ ਹੁਸੈਨ ਸਮਝ ਕੇ ਖਾ ਲਿਆ ਮੈਂ ਦੱਗੇ ਹਾਜੀ ਦਾ ਰੰਗ ਪਟੀਂਦਾ ਪੈਂਦਾ ਰੰਗ ਵਿਰਗਦਾ ਪੈਂਦਾ ਕਾਲਾ ਸਿਆਹ ਥੀਂਦਾ ਪੈਂਦਾ ਸੜਦਾ ਪੈਂਦਾ ਬੜਦਾ ਪੈਂਦਾ ਮੈਂ ਕੋ ਖੈਰ ਹੀ ਹਾਜੀਆ ਨਵਾਂ ਨਵਾਂ ਤਾਜ਼ਾ ਹਾਜੀ ਹੈ ਕਹਿ ਕੋ ਜਾ ਖਾਈ ਉਹ ਕਹਿੰਦਾ ਨਹੀਂ ਸ਼ੀਆਂ ਦੀ ਸਮਝ ਨਹੀਂ ਆਵੀ ਵੱਡੇ ਇੱਕ ਸ਼ੀਆ ਥਾਏ ਵਾ ਦੇਵੇ ਉਹ ਮੈਂ ਕਿਹਾ ਕਬੜੀ ਜੀ ਨਾ ਗਾਲ ਤਾਂ ਦੱਸਾ ਉਹ ਗਾਲ ਜੇ ਨਵਾਂ ਨਵਾਂ ਹਾਜੀ ਆ ਉਹ ਫਲਾਣਾ ਨਹੀਂ ਉਹ ਜਿਹੜਾ ਤੁਹਾਡਾ ਸ਼ੀਆ ਉਹ ਮੈਂ ਜੀ ਆ ਮੇਰੇ ਦੋਸਤ ਹੈ ਮੈਂ ਕਿਤੇ ਬਾਤ ਕਾਵੜ ਕਹੀਏ ਉਹ ਕਹਿੰਦੇ ਜਿਹਦੇ ਮੈਂ ਮਦੀਨੇ ਪਾ ਕੇ ਤੂੰ ਇੱਕ ਜਾਨਵਾਦ ਖੇਲੋ ਆ ਤੇ ਬੜਾ ਆਲਾ ਤੇ ਬੜਾ ਕੀਮਤੀ ਬੜਾ ਰੇਸ਼ਮੀ ਤੇ ਬੜਾ ਨਰਮ ਤੇ ਬੜਾ ਖੂਬਸੂਰਤ ਮੈਨੂੰ ਕੋਲ ਆਇਆ ਮਿਲਣ ਕਿਤੇ ਮੈਂ ਆਪੇ ਜ਼ਮਜ਼ਮ ਦਿੱਤਾ ਮੈਂ ਪੀਤਾ ਚਾ ਮੈਂ ਖਜੂਰਾਂ ਦੀ ਤੇ ਖਾਧੀ ਚਾ ਮੈਂ ਜਾਨਵਾਦ ਪੇਸ਼ ਕੀਤਾ ਮੈਂ ਕਿਹਾ ਤੇਰੇ ਜਿਹਦੇ ਖੇਲਣਾ ਆ ਮੈਂ ਕਿਹਾ ਕਬੜੀ ਤਾਂ ਨਾ ਗਾਲ ਸੁਣਵਾ ਮੈਂ ਕਿਹਾ ਕਬੜੀ ਜਾਣਾ ਹਾਥੀ ਵੱਡੇ ਸ਼ੀਆ ਆਏ ਵਾ ਦਿਨ ਮੈਂ ਕਿਹਾ ਸ਼ੀਆ ਕਿਆ ਹੈ ਮੈਂ ਕਿਹਾ ਜਾਨਵਾਦ ਦਿੱਤਾ ਮੈਂ ਮੈਂ ਕਿਹਾ ਬਾਅਦ ਕੋ ਗਿਣ ਕੀ ਦੱਸ ਮੈਂ ਕਿਹਾ ਬਾਤ ਕਾਵੜ ਕਹੀ ਮੈਂ ਕਿਹਾ ਮੇਰੇ ਸਾਹਮਣੇ ਵਿਛਾਇਆ ਸਾ ਜ਼ਮੀਨ ਤੇ ਮੈਂ ਕਹਿੰਦਾ ਵੱਧ ਕਈ ਕਾਵੜ ਮੈਂ ਕਿਹਾ ਮੈਂ ਪੁੱਛਾਂ ਕਿਆ ਕਰਨਾ ਹੈ ਕਿ ਨਮਾਜ਼ ਪੜ੍ਹਦਾ ਮੈਂ ਬੜਾ ਖੁਸ਼ ਦੀਆਂ ਜੋ ਮੇਰੇ ਖੇਨ ਆਏ ਹੋਏ ਜਾ ਨਮਾਜ਼ ਤੇ ਮੇਰੇ ਸਾਹਮਣੇ ਨਮਾਜ਼ ਮੈਂ ਪੜ੍ਹਦਾ ਮੈਂ ਕਹਿੰਦਾ ਵੱਧ ਕਾਵੜ ਕਹੀ ਮੈਂ ਕਾਵੜ ਨਾ ਤੇਰਾ ਮੈਂ ਕਿਹਾ ਥਾਏ ਮੈਂ ਬਾਈ ਆ ਤਾਂ ਕਾਵੜ ਮੈਂ ਕੂੰ ਬਈ ਜਾ ਨਮਾਜ਼ ਤੇ ਵਿਛਾਇਆ ਸਾ ਤੇ ਜਾ ਨਮਾਜ਼ ਤੇ ਚੜ ਖੜੇ ਤੇ ਜੇ ਵਿੱਚ ਕੱਟੀਏ ਸਿੱਕ ਮਿੱਟੀ ਦੀ ਟੁਕੜੀ ਵਾਹ ਭਾਈ ਵਾਹ ਹਾਜ਼ਰੀ ਬਣ ਗਈ ਵੱਡੇ ਸ਼ੀਆ ਬਣੇ ਵਦਨ ਮੈਂ ਕੋਈ ਜਾਨ ਮਾਸ ਤੇ ਖੜਨ ਤੇ ਟੁਕੜੀ
ਉਹਦੇ ਨਹੀਂ ਤੂੰ ਸਾਨੂੰ ਸਹੀਦਾ ਗਾਦੜੀਆ ਦੇਵੇ ਖਾ ਕੇ ਸ਼ਿਫਾ ਦੇਵੇ। ਮੈਂ ਕਿਹਾ ਅੱਛਾ ਇਹ ਕਾ ਵੇਲੇ, ਅੱਛਾ ਭਾ ਇੱਥੋਂ ਲੱਗੀ ਖੜੀ ਏ। ਮੈਂ ਕਿਹਾ ਜੀ ਆ ਇਹ ਜਾਨ ਵਾਸਤੇ ਨਹੀਂ ਬਣ ਸਕਦਾ, ਹੁਣ ਸੇ ਮਿੱਟੀ ਤੋਂ ਸਹੀਦਾ ਦਿੱਤਾ ਸੀ ਜਾਨ ਵਾਸਤੇ ਸਹੀਦਾ ਨਹੀਂ ਸੀ। ਮੈਂ ਕਿਹਾ ਉਹ ਤਾਂ ਚੁੱਪ ਕਰ ਗਿਆ ਹੈ, ਮੈਂ ਕੋਲੋਂ ਬਰਦਾਸ਼ਤ ਨਹੀਂ ਥੀਂਦਾ। ਮੈਂ ਕਿਹਾ ਤੂੰ ਕਿਆ ਕਹਿਸੇ? ਮੈਂ ਕਿਹਾ ਮੈਂ ਇਹ ਕੁਝ ਕਹਿਸਾ ਵੀ ਸ਼ਬੀਰ ਕੀ ਉਲਫਤ ਨੇ ਹੈ ਖੁਦਦਾਰ ਬਣਾਇਆ, ਹਮ ਲੋਕ ਮਸਾਜਿਦ ਮੇ ਬਸੇਰਾ ਨਹੀਂ ਕਰਦੇ। ਹਾਜੀ ਆ ਮਿੱਟੀ ਵੀ ਮੰਗਾਈ ਹੈ ਤੋ ਆਪਣੀ ਹੀ ਜ਼ਮੀਨ ਸੇ, ਹਮ ਗੈਰ ਕੀ ਜਾਗੀਰ ਪੇ ਸਜਦਾ ਨਹੀਂ ਕਰਦੇ। ਮਿੱਟੀ ਵੀ ਮੰਗਾਈ ਹੈ ਤੋ ਆਪਣੀ ਹੀ ਜ਼ਮੀਨ ਸੇ, ਹਮ ਗੈਰ ਕੀ ਜਾਗੀਰ ਪੇ ਸਜਦਾ। ਬਦਬਖਤ ਤੂੰ ਹੀ ਕਹੀਂ ਦੀ ਮਿੱਟੀ ਚਵਾ ਜਾ। ਅਟਤੀ ਵਾਲਿਓ ਇਹ ਬਾਰਗਾਹ ਸਰਕਾਰ ਦੀ ਤੇ ਤਮਾਮ ਦੀ ਤਮਾਮ ਬਾਰਗਾਹ ਵਾਰਸਾਂ ਲਈ ਇਹਦੇ 'ਚ ਦਾਖਲ ਹੋਣਾ ਬੜਾ ਔਖਾ ਹੈ। ਜੇਕਰ ਮੰਨਣ 'ਚ ਆ ਵਜੇ ਤਾਂ ਇਤਨੇ ਅਲਮ ਨਸਬ ਹੋਵੇ ਨਾ ਤਾਂ ਮੁੜ ਬੰਦਾ ਇੱਥੇ ਆਵੇ ਅਤੇ ਆ ਕੇ ਬਵੇ ਜੀਓ ਜੀਆਂ ਹੀ ਹੋਵੇ। ਅੱਲਾ ਦੀ ਕਸਮ ਇੱਥੇ ਆ ਕੇ ਬਾਹਣ ਨਾਲ ਖੋਟੇ ਖਰੇ ਥੀ ਵੈਂਦੇ। ਆਉਦ ਬਿਲਾ ਸ਼ਮੀਲ ਅਲੀ ਨਮਾਜ਼ ਅਦਾ ਕਰਦੇ ਹੋਏ ਪੁਰਾਣਾ ਦੇ ਬੰਦਾ ਹਾਂ,
ਤਾਂ ਮੈਂ ਹੌਲੀ ਹੌਲੀ ਪੜ੍ਹਦਾ ਪਿਆ। ਮਤਲਬ ਤੁਹਾਡਾ ਤਾਂ ਹਾਈ ਇਰਾਦਾ ਵੀ ਮੈਂ ਟਿੱਲ ਆ ਕੇ ਪੜ੍ਹਸਾਂ, ਉਹ ਨਹੀਂ ਨਾ ਪੜ੍ਹੀਂਦਾ ਹੁਣ ਚੁੱਕੇ ਪੁਰਾਣਾ ਬੰਦਾ, ਅਤੇ ਜਿਹੜੇ ਮੈਂ ਸਮੇਂ ਛੂਆਰ ਛੂਆਰ ਬੈਠੇ ਵੇ, ਜਿਹੜੇ ਮੈਂ ਸਮੇਂ ਛੂਆਰ ਛੂਆਰ ਬੈਠੇ ਹੋ ਤਵੱਜੋ ਕਰਾਏ ਬਹਿ ਨਾਲ ਗੱਲ ਕੋਲ ਸਲਾ ਤੂੰ ਵਸਲਾ चटाई पे पड़े रहते हैं दिन रात। बोलना नहीं साइया कटो, मस्जिद की चटाई पे पड़े रहते हैं दिन रात। सरवर के अदा खाने पे सर खम नहीं करते, सरवर के अदा खाने पे हुसैन मिन्नी वाना मिनल हुसैन, सरवर के अदा खाने पे सर खम नहीं करते। सजदों में हुआ कातल मोहम्मद का नवासा, ये कैसे नमाजी हैं जो मातम नहीं करते। मैं आधा कैनमी तो आज आधा पे हाँ ਪਿਛਲੇ ਡਿਬਾਰਾ ਜੇ ਮੈਂ ਕਸੀਦਾ ਸਾਈਆਂ ਕੋਲ ਪਿੰਨਾ ਹੈ, ਪਤਾ ਸਾਰਿਆਂ ਕੋਲ ਮੈਂ ਕਹਿ ਨਹੀਂ ਆਦਾ ਵੀ ਮੈਂ ਲਿਖਾ ਜਾਂ ਮੈਂ ਲਿਖਦਾ ਸਾਇਆਂ ਮੈਂ ਪਿੰਨਾ ਨੇ ਜੂ ਹੇ ਵੱਧ ਕਿਹਾ ਹੈ, ਅਤੇ ਉਹ ਮੈਂ ਰੂਹ ਹੈ ਬਈ ਉਹਦੇ 'ਚ ਦਾਦ ਕਹਿ ਨਹੀਂ ਹੁੰਦੀ, ਮੈਂ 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 ਪੜ੍ਹਾਂ ਛਾ ਪੜ੍ਹਾਂ ਛਾ ਜਲਦੀ ਜਲਦੀ ਪੜ੍ਹ ਜਾ ਮੈਂ ਆਦਾ ਪਿਆ ਅਤੇ ਮੈਂ ਕੋਲ ਸੁਣ ਕੇ ਤੁਸੀਂ ਹਰ ਕਈ ਕੋ ਅੱਖਾ ਹੈ ਬਈ ਅਸਾਂ ਆਦੇ ਪਏ ਹੈ ਅਤਾ ਹੁਸੈਨ ਯਾਦ ਹੈ ਬਈ ਅਠੱਤੀ ਚਾਕੇ 'ਚ ਜ਼ਿੱਦ ਆਪਣੀ ਤੇ ਜ਼ਿੱਦ ਆਪਣੀ ਤੇ ਅੜਿਆ ਨਾ ਕਰ ਵੋਏ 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 ਜ਼ਿੱਦ ਆਪਣੀ ਤੇ ਅੜਿਆ ਨਾ ਕਰ ਅੜਿਆ ਨਾ ਕਰ ਸਿੱਧੀ ਆਪਣੀ ਤੇ ਬੋਏ ਅੜਿਆ ਨਾ ਕਰ ਸੱਚ ਜੇ ਅੱਖਾਂ ਲੜਿਆ ਨਾ ਕਰ ਜਿੱਦਾਂ ਆਪਣੀ ਤੇ ਬੜੀ ਮਿਹਰਬਾਨੀ ਜਿੱਦਾਂ ਆਪਣੀ ਤੇ ਕਾਬੇ ਦੇ ਵਿੱਚ ਆਇਆ ਅਲੀ ਕਾਬੇ ਦੇ ਵਿੱਚ ਹਾਏ ਵੋਏ ਆਇਆ ਅਲੀ ਕਾਬੇ ਦਾ ਹੱਜ ਆਪਣੀ ਤੇ ਵੀਰ ਅਲੀ ਹਾਏ ਹੋਏ
پاک نبی دا ویر علی ہائے وہ میں نارا
کائنات دے درندے دا دربار غیرت دے مریض دی آخری پیشی ظالم دے تیرے دیوار لائے گئے وطن ٹوروان سجاد دا کیڑا وطن کہندا وطن میں کو وسن دا رہ گیا ظالم دے میں نہیں لٹیا سجاد تے نہیں لٹیا تے کہ لٹیا ظالم دا میریاں فوجاں حسین دا غیرت دا مریض پتر چھٹا صاحب آر کے دا فوجاں تیریاں آرڈر تیرا حکم تیرا لٹن والے تیرے آدھے فوجا میری لٹن والے میرے حکم میرا آرڈر میرا مگر میں کربلا آج کوئی نش سن دے پہ وسیع کافی ہے میں کربلا آج کوئی نش فوجا ہاں حسین دگارا تا مریض پتر ٹھٹا سا بھر کے فرمائندہ تے شام کربلا تا تو نہ ہمیں تے مجھنا کافی شام آدھا ایت تا میں ہاں کیا ہی ہیں لوگ کریں دے ہیں مہمان کو گھر بلوا کے تے میں دی بیوا بھین دڈاج لٹایا ہی میں دی ماں دی نسان لفظ پڑھا جان منانی شام دینا اکبر قتل کرا کے دس کیا ملی آئی میری ماں اجڑی کو بے غیرت جناب حاجی زبار عطا حسین مہاجر جو کہ اپنے انتہائی مخصوص اور خوبصورت انداز میں مدح سرائی فرما رہے تھے انتہائی مختصر وقت کے لیے ذاکر نبی جناب اظہر عباس خان قرائی بلوچ آف مظفر گڑھ اور ان کے بعد مصور گاؤں جناب ملک و ذاکرین ملک حسن رضا ہاشم آف کبیر والا وہ خطاب فرمائیں گے برحبیب خدا خاتم الانبیاء صلوات نعرہ تکبیر سارے حلال موالی بولو نعرہ